अस्सलाम वालेकुम भाईजान। वालेकुम सलाम भाईजान, इधरों किधरों आ रहे हो? भाई साहब परिवार ਲਈ ਘਰ ਲੱਭਦੇ ਪਏ ਆ ਜੀ। ਉਹ ਤਾਂ ਠੀਕ ਹੈ, ਤੁਹਾਡਾ ਪਿਛੋਕੜ ਕੀ ਆ? ਲਾਹੌਰ ਤੋਂ ਭਾਈ ਸਾਹਿਬ। ਲਾਹੌਰ ਤੋਂ? ਲਾਹੌਰ ਤੋਂ ਹਾਂ ਜੀ। ਤੁਹਾਡਾ ਨਾਮ ਕੀ ਹੈ? ਹਮਜ਼ਾ ਭਾਈ ਜੀ। ਹਮਜ਼ਾ? हाँ जी। जय शंकर। मंगल भावानया